দেখ খুশিয়া Thank you.
Yeah.
मैं गर्व न होए
Voy a ordenar, Alexandra.
안 들었겠지. Thank you.
ਚੱਪਲ ਚ ਪਾਣੀ ਪਾਓ ਤੇ
ਪਾਣੀ ਬਹੁਤ ਹੋ ਗਈ ਹੈ ਉਹਨਾਂ ਦੇ ਵਿਚਾਰਿਆਂ ਬੜਾ ਸੋਹਣਾ ਟੈਂਟ ਟੁੰਟ ਲਾਏ ਆ ਅਸੀਂ ਤੇ ਬਾਹਰ ਜਪਿਆ ਹੁਣ ਛਕਿਆ ਦੇਵ ਕਿਵੇਂ ਘਟ ਕਿੰਦਾ
जनाब प्यारियां सुचारू रूप में ध्यान करके बोलो जी वाहे गुरु। जना सिवा सिवा धर्म सिरत बंद बंद कटवाए खोटे माइया चरण दे चरण तन आरण करवाए गुरु तो सेवा दी कुर्बानी कीते तन निहारिया सिखे सिखे सार सरसन संग कर जना सिवा सिवा जगन कुमार ध्यान करके बोलो जी वाहे गुरु। पंजा तत्ता सर्वत वर्ण दश पद धान करके बोलो जी वाहे गुरु। सर्वत खालसा जी की वजह सरणी सर्वत खालसा जी को वाहे गुरु वाहे गुरु वाहे गुरु। चेतन चेतन का संतान सर्व सुजा जा कर सरणी तहां कर शरणी देव देव जी कर अंत के जी श्री साहब जी सहाय खालसा जी के बोल वाले बोलो जी वाहे गुरु। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿ ਦਾਨ ਵੀਰ ਦਾਨ ਸਾਹ ਦਾਨ ਗੁਰਸਾਹ ਦਾਨ ਦਾਨਾ ਸਿਵ ਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਨਿਸ਼ਾਨ ਚੌਂਕੀਆਂ ਝੰਡੇ ਮੰਗੇ ਜਵਾ ਜਵਤਾਲ ਧਰਮ ਦਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨਿਵਾਨ ਮਤ ਦੂਜੇ ਮਤ ਪਦ ਰੱਖਿਆ ਵਾਹਿਗੁਰੂ ਹੇ ਕਾਰ ਗੁਰ ਆਪਣੇ ਪੰਥ ਦੇ ਸਰਾ ਸਾਹਿਬ ਦਾ ਜੀਓ ਛਿੰਨਣ ਕਾਣਾ ਸਾਹਿਬ ਤੇ ਹੋਰ ਗੁਰਦੁਖ ਧਾਮਾਂ ਜਿਨ੍ਹਾਂ ਤੂੰ ਪੰਥ ਨੂੰ ਛੋੜਿਆ ਗਿਆ ਖੁੱਲੇ ਦਰਸ਼ਨ ਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਬਖਸ਼ੋ ਹੇ ਮਨ ਦੇਵਾਨ ਨਿਤਾਨ ਨਿਤਾਨ ਨਿਰ ਕਰਿਓ ਜਾਸ ਜਾਸੇ ਤਨ ਤਨ ਸੁਖ ਸਭੂਆ ਚਲ ਗੁਰਦਾਸ ਬੇਨਤੀ ਦੁਰਗੁਰ ਰੱਖ ਖੁਸ਼ੀਆਂ ਕਾ ਸੰਗ ਸਤਿਗੁਰ ਕਰੇ ਨਿਮਖ ਕੇ ਕਰਨਾਮ ਜਿੰਦਰਮਨ ਤਨ ਸਿਧਰਾ ਕੀਤਾ ਹੋਰੀ ਕੰਮ ਸੁਹਾਗਾ ਕੇ ਪਾਰ ਮੇਰੇ ਸਵਾਰ ਸਾਤ ਗੁਰੂ ਸਾਹਿਬ ਸਾਖੀ ਮਾਨਵ ਕੰਸਾਰ ਸਰਦਾਰ ਬਲਦੇਵ ਸਿੰਘ ਬੀਬੀ ਗੁਰਮੀਤ ਕੌਰ ਸਮੂਹ ਪ੍ਰਾਣੇ ਮਿਲਣਾ ਕਰਕੇ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਸ਼ਾਦੀ ਦੇ ਸੰਬੰਧ ਅੰਦਰ ਆਪਣੇ ਗ੍ਰਹਿ ਵਿਖੇ ਤੁਰਗੀ ਬਾਣੀ ਆਈ ਤਿੰਨ ਸਗਲੀ ਆਈ ਬਾਣੀ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹਿ ਸੇਵਕ ਜਨਮਾਨੈ ਪ੍ਰਤੱਖ ਗੁਰਸਤਾਰ ਦੇ ਮਾਨਵ ਕੰਸਾਰ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਾਏ ਨੇ ਕੀਰਤਨ ਦਰਬਾਰ ਸੱਜੇ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਕਰਦਿਆਂ ਕੀਰਤਨ ਕਰਦਿਆਂ ਬਾਣੀ ਪੜ੍ਹਦੇ ਇੱਕ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਤੁਰੀਆਂ ਰਹਿੰਦੀਆਂ ਹੋਈਆਂ ਬੱਚੇ ਜਾਣ ਕੇ ਮਾਫ਼ ਕਰਨਾ ਅੱਗੇ ਤੋਂ ਸੁਣ ਤੇ ਸਪਸ਼ਟ ਬਾਣੀ ਪੜ੍ਹਨ ਦਾ ਸੁਖਮ ਗੰਗਾ ਬਲ ਗੁਰੂ ਬਖਸ਼ਿਸ਼ ਕਰਨਾ ਪਰਿਵਾਰ ਬਣਨ ਵਾਲ ਜੀ ਦਾ ਬਹੁਤ ਆਨੰਦ ਘਟਾਉਣ ਸ਼ੁਕਰਾਨਾ ਕਰਦੇ ਹੋਏ ਪਲਕਾਂ ਸਮੇਤ ਸੁੰਦਰ ਪਛਾਗੇ ਪੇਟਾ ਪੀਂਦੇ ਮੇਰੇ ਮੰਗਾਰ ਲੀਆ ਸਤਿਗੁਰੂ ਦਾ ਸਤਿਕਾਰ ਸਤਿਗੁਰੂ ਢਾਕ ਲੀਆ ਮੋਏ ਪਾਪੀ ਪੜ੍ਹਦਾ ਵਾਹਿਗੁਰੂ ਪਰਿਵਾਰ ਦੇ ਲੋਕ ਪਰਲੋਕ ਦੇ ਪੜ੍ਹਦੇ ਕਜਨੇ ਪਰਿਵਾਰ ਨੂੰ ਸ਼ਾਂਤੀ ਚੜ੍ਹਦੀ ਕਲਾ ਕਾਰਜ ਰਾਸ ਕਰਨੇ ਪਰਿਵਾਰ ਵੱਲੋਂ ਪਾਠੀ ਸਿੰਘ ਦੀ ਜੀਵਕਾ ਵਾਸਤੇ ਬੇਅੰਤ ਮਾਇਆ ਹਾਜ਼ਰ ਹੈ ਜਿਹੜੇ ਖਜ਼ਾਨੇ ਚੋਂ ਮਾਇਆ ਨੇ ਸਹੀ ਖਜ਼ਾਨੇ ਭਰਪੂਰ ਕਰਨੇ ਛੱਡਦੀਆਂ ਕਲਾ ਬਖਸ਼ਿਸ਼ ਕਰਨੀਆਂ ਪਰਿਵਾਰ ਦੇ ਕਾਰਜ ਰਾਸ ਕਰਨੇ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਕਦਮ ਕਦਮ ਲੇਖੇ ਲਾਉਣਾ ਤਿਲ ਵਲਟਾਂ ਪ੍ਰਵਾਨ ਕਰਨੀਆਂ ਧਰਮ ਕਰਮ ਸਿੱਖੀ ਸਿਰ ਨਾਮ ਦਾਨ ਭਰੋਸਾ ਬਖਸ਼ਿਸ਼ ਕਰਨਾ ਵਾਹਿਗੁਰੂ ਪਰਿਵਾਰ ਵੱਲੋਂ ਆਪਦੀ ਪ੍ਰਸੰਨਤਾ ਲਈ ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਆਪ ਜੀ ਨੂੰ ਪ੍ਰਵਾਨ ਹੋਏ ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤਾਂ ਦੀ ਆਗਿਆ ਬਖਸ਼ੋ ਜੋ ਜੀ ਛਕੇ ਸਤਨਾਮ ਸ੍ਰੀ ਵਾਹਿਗੁਰੂ ਦੇ ਜਾਪ ਜਪੇ ਵਾਹਿਗੁਰੂ ਪਰਿਵਾਰ ਨੂੰ ਜਿਹਨਾਂ ਸਰਦਾਰ ਭਾਵਨਾ ਕਰਕੇ ਦੇਣਾ ਕਰੇ ਸੇਵ ਪਰਿਵਾਰ ਦੀਆਂ ਸਰਦਾਰ ਭਾਵਨਾ ਪੂਰੀਆਂ ਕਰਨੀਆਂ ਪਰਿਵਾਰ ਦੇ ਗ੍ਰਹਿ ਵਿਖਰੇ ਦੇ ਵਾਹਿਗੁਰੂ ਪਰਿਵਾਰ ਨੂੰ ਦੇਖ ਲਈ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਟੁੱਟੀਆਂ ਰਹਿ ਗਈਆਂ ਹੋਈਆਂ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਸਮਰਪਿਤ ਬਖਸ਼ਿਸ਼ ਕਰਨੀ ਵਾਹਿਗੁਰੂ ਪਰਿਵਾਰ ਦੇ ਕਾਰਜ ਰਾਸ ਕਰਨੇ ਚਾਹੀਦੀ ਕਲਾ ਬਖਸ਼ਿਸ਼ ਕਰਨੀ ਐਸ ਰਿਆਪ ਕਰੋ ਕਿਰਪਾ ਆਪਣੀ ਇਲਾਹੀ ਪਵਿੱਤਰ ਬਾਣੀ 'ਚ ਹੁਕਮਨਾਮੇ ਬਖਸ਼ ਕਰਕੇ ਸੰਗਤਾਂ ਨੂੰ ਨਦਰੀ ਨਦਰ ਨਿਹਾਲ ਹੁਕਮਨਾਮੇ ਦੇ ਚੱਲਣ ਦੀ ਸਮਰੱਥਾ ਬਖਸ਼ੀ ਸਹੀ ਪਿਆਰੇ ਮੇਲ ਜਿਨ ਵੇਲੇ ਤੇਰੇ ਨਾਮ ਜਿੱਤੇ ਆਵੇ ਸਿੱਖ ਪੜ੍ਹਦੇ ਸੁਣਦੇ ਸਰਬੰਤ ਲਾਹੇਵੰਦ ਹੋਣ ਨਾਨਕ ਨਾਮ ਚੜ੍ਹਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅਭੈ ਚਲਾਇਓ ਸਾਹਿਬ ਸਿੱਖਣ ਕੋ ਹੁਕਮ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਕੀ ਬਾਣਿਓ ਪ੍ਰਗਟ ਗੁਰਾਂ ਕੀ ਦੇ ਹੋ ਪ੍ਰਭ ਕੋ ਮਿਲ ਬੋਚ ਹੈ ਕੋ ਸ਼ਬਦ ਮੇਰੇ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਹੋਏ ਔਰ ਹੋਏ ਸਭ ਮਿਲੇਗੇ
ਜੈ ਸ਼ਰਨ ਜੋਇ ਵਾਹਿਗੁਰੂ ਨਾਮ ਜਾਪ ਜਿਆ ਚੜੇ ਸੋਤਰੇ ਪਾਰ ਲੋ ਸਰਦਾ ਕਰ ਸੇ ਦਿਵਾਈ ਗੁਰੂ ਪਾਰੇ ਉਤਾਰਨਾਰ ਬੋਲੇ ਸੋਨਿਆ ਵਾਹਿਗੁਰੂ ਸਾਹਿਬ ਜੀ ਜਪੋ ਸਤਨਾਮ ਸ੍ਰੀ ਵਾਹਿਗੁਰੂ ਜੀ ਗੁਰੂ ਰਾਜਨ ਸਿਮਰਿਆ ਸਾਰੇ ਵਾਰ ਸ਼੍ਰੀ ਮਾਤਾ ਜੀ ਕੀ ਪਾਤਸ਼ਾਹੀ ਦੱਸਵੀਂ
ਤੁਹਾਨੂੰ ਗੁਰੂ ਦੀ ਸਿਮਰਖਿਆ ਗੁਰੂ ਨਾਨਕ ਰਾਮਦਾਸ ਸਿਮਰੋ ਸ੍ਰੀ ਰਾਏ ਸ੍ਰੀ ਹਰਕ੍ਰਿਸ਼ਨ ਜੀ ਪਿਆਈ ਹੈ ਜੋ ਡਿੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਗੁਰਗੋਣ ਦੇਵ ਪਾਏ ਸਭ ਥਾਈਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਭ ਥਾਈਂ ਦਸਾਂ ਪਾਤਸ਼ਾਹ ਸ਼੍ਰੀ ਗੁਰੂ ਸਰ ਪਾਠ ਦਰਸ਼ਨ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਮਾੜੇ ਮਾਨ ਪਾਣ ਦਾ ਅਨੁਟੇ ਦੇ ਉੱਠ ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਆਪ ਦੇ ਚੰਗੋ ਅਰਦਾਸ ਬੇਨਤੀ ਜੋ ਦੀ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ ਨਾਨਕੇ ਪਰਿਵਾਰ ਵੱਲੋਂ ਬੇਟੇ ਇੰਦਰ ਬੀਬ ਸੱਚੇ ਪਾਤਸ਼ਾਹ ਪੱਗ ਦੀ ਰਸਮ ਅਦਾ ਹੋਵੇਗੀ ਆਪ ਕਿਰਪਾ ਕਰੋ ਆਗਿਆ ਬਖਸ਼ੋ ਬੱਚੇ ਦੇ ਸਿਰ 'ਤੇ ਮਿਹਰ ਭਰੇ ਹੱਥ ਰੱਖਣਾ ਸਿੱਖੀ ਜੀਵਨ ਬਖਸ਼ਿਸ਼ ਕਰਨਾ ਸੁੱਖ ਹੋਵੇ ਨਾਮ ਜਿੱਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋਨਿਹਾ ਚਲੋ ਕਿਉਂ ਪੱਗ ਲਓ ਚੰਗੀਆਂ ਕਰਨੀ ਗੱਲ ਜਿਹੜੀ ਕਰਨੀ
प्रसाद ले लो अब प्रसाद ले ले गर्म है अच्छा मामा सरदार बन गया आओ जी कर दो बार ना कर दो उपर रखो गोदी चलो जी देखियो नहीं अखा बंद रुको ठीक है जी आओ जी अगे आओ हाँ जी ठीक है आज इधर नाल हो जी अंकल इधर देखिए हाँ जी ओके ठीक है जी आओ अंकल कल हो जी चलो जी ठीक है देखियो खड़े हो
ओके देखियो ओके भाई देखियो ठीक है जी बेटा पढ़ो माड़ा ठीक है आओ नाल करो हाँ जी ठीक है ओके लेट दोनों कर दो वेट एक मिनट इधर कर दो पहले बड़ी लेट कुछ ठीक है बहुत सारी जाना लंघन वाले ने नंगी जाना करता पैसे बंद कर लाइट नंगे आते जरा इधर देखो इधर हेलो बैठो ठीक है इधर देखो ओके वेट ठीक है नाल करो फिर ठीक है वीरे देखो रुको बाद का दिन जाना एनी करू भाई माड़े पीछे हो जाओ चलो जी ओके देखियो फिर पाजी साइड देखो ओके ठीक है बैठ जी बैठ जी अलग देखो थोड़ा पीछे हो जी थोड़ी जी पीछे होकर बैठे बैठो आंटी बैठो ना रैगी तो ठंडी हो रहा आ जाओ कोई नहीं खड़े हो कर दे खड़े हो के कर दे मैं जाना सी मारा जगह फिर फाड़ के ही खाएं चलो खा लांगे कोई थोड़े देर जी ठीक है हां जी देखियो आओ जी अगे आओ आओ जी आओ अगे
ਬਾਬਾ ਚੱਲਾ ਥੋੜੀ ਆਂਟੀ ਵਾਰ ਨਾ ਕਰੋ ਆਂਟੀ ਆਪ ਜੀ ਅੱਗੇ ਆਓ ਆਓ ਮੇਰੇ ਆਓ ਇਹਨੂੰ ਨਾਲ ਕਰ ਲਓ ਆਂਟੀ ਦੇਖੋ ਸਾਹਮਣੇ ਆਂਟੀ ਸਾਹਮਣੇ ਦੇਖੋ ਅੱਗੇ ਹੋ ਜਾਓ ਅੱਗੇ ਫੋਟੋ ਮੇਰੇ ਦੁਬਾਰਾ ਖਿੱਚੋ ਜੀਪ ਕੱਢੀ ਆਓ ਜੀ ਆਓ ਭਾਜੀ ਇਸ ਸਾਈਡ ਦੇਖਿਓ ਭਾਜੀ ਇੱਧਰ ਦੇਖਿਓ ਨਾਲ ਜੋੜ ਕੇ ਬਹਿ ਬੈਠ ਜਾਓ ਇੱਧਰ ਦੇਖਿਓ ਕੋਈ ਗੱਲ ਨੀ ਆਓ ਜੀ ਆਓ ਸਾਰੀ ਸਕਰੀ ਮਾੜੀ ਪਿੱਛੇ ਨੂੰ ਕਰਦੇ ਠੀਕ ਹੈ ਆਂਟੀ ਉਠਾਲ ਦੀ ਹੋ ਗਈ ਪਹਿਲੀ ਕਰ ਲੋ ਖੜੇ ਇੱਧਰ ਵੀ ਕਰਾਇਆ ਇਹਨੂੰ ਵੀ ਇੱਧਰ ਇੱਧਰ ਹਾਂਜੀ ਇੱਦਾਂ ਕਰਦੇ ਦੇਖਿਓ ਭਾਜੀ ਦੇਖਿਓ
चलो ठीक है भाजी ला लो हार ਇੱਥੇ ਰੱਖਿਆ ਸੀ ਅੰਦਰ ਦੇ ਫਿਰ ਰੋਜ਼ ਜਾ ਕੇ ਦੇਖੀ ਅੰਦਰ ਵੀ ਲੈ ਮੈਂ ਵੀ ਗਰਮੀ